ਰਹੀ ਜਿਨੇ ਸਾਡਾ ਬੰਦਾ ਮਾਰਿਆ ਜਿਨੇ ਵਿੱਚ ਟੱਪਰ ਮਾਰ ਅਰ ਰੌਂਗ ਸਾਈਡ ਤੋਂ ਸਾਡੀ ਗੱਡੀ ਚੱਕੀ ਆ ਹੋ ਗਿਆ ਨਾ ਨਾ ਮੈਂ ਆ ਟੱਪਰਾਂ ਦੀ ਗੱਲ ਕੀਤੀ ਰੌਂਗ ਸਾਈਡ ਤੋਂ ਇਹ ਸਾਨੂੰ ਇਹਦਾ ਇਹ ਬੰਦੇ ਦਾ ਸਾਨੂੰ ਕੀ ਚਾਹੀਦਾ ਇਨਸਾਫ ਚਾਹੀਦਾ इंसाफ चाहिए जो भी मर्जी करो सानू इंसाफ चाहिए की नाम है वीर अपना सुखजिंदर सिंह सुखजी किसकी डेथ हुई है मेरे फादर से अच्छा कितनी उम्र थी उनकी 52 53 साल से की नाम से फादर था जगतार सिंह तो फैमिली च कौन कौन है मैं माता दो ब्रदर हैं बस अच्छा किस तरह हुई है डेथ वो पता लगे एक्सीडेंट होया टिप्पर वाले दी वजह करके हुई है अच्छा जी टिप्पर वाले ने मूरे लिया के हो करया नशा नशा की जा रहे थे टिप्पर लेके डैडी गड्डी भर के खन्ने आ रहे थे अच्छा गड्डी भर खन्ने तो आ रहे थे खन्ने नु आ रहे थे समराला साइड कितनी देर तो ड्राइव जा काम करते है पता ही नहीं है कि नहीं मेरे जम्मण तो भी पहला दा करदे ने अच्छा ते की मंग करदे हो तुसी मंग दा कोई नहीं इंसाफ मिलना चाहिए जो ट्रक वाले ने वो करया ओदा देखना चाहिए सरकार पुलिस वाले नु भी वो करना मेरा नाम शरण भट्टी है जी शरण भट्टी जी की होया सी अपने हौसले लोक खड़े मैं मेरा दोस्त है जी इन्हां दे फादर साहब सीगे मैनूं इन्हां दी कॉल आई ते उरे आके पता चलिया भी जिहड़ा टिप्पर वाला सीगा ये उधर दूजी रोंग साइड ले जाके उन्हें टिप्पर मारिया ते उस तो बाद उन्हां दी मौके ते डैथ हो गई वो खन्ने वाल नूं आ रहे से जा रहे सी समराले वाल नूं जिहनां दी डैथ हो गई जगतार सिंह जी सीगे जी ते जिहड़ा टिप्पर वाला सीगा एक होर सर जिहड़ी चीज़ और एक नवीं पता लगी है भी जिहड़े टिप्पर वाले ने आप तो एक ड्राइवर सीगा ते कुछ उन्होंने गड्डी जो कढ़िया भी है कुछ शायद नशा कुछ इहो जिहे चीज़ां समान पिया सीगा वह भी बरदाला फड़े पिया ते बहुत लोड़वंद परिवार आ जी ये भी बच्चा जिहड़ा हैगा सुखजिंदर सिंह इन्हां दा बड़ा बेटा एक इन्हां दा छोटा बेटा ते माता जी ने घर दे विच घर दे हालात भी कोई ज़्यादा वधिया नहीं हैगे ते ये भी बहुत छोटा ही मैनूं लगदा 10वीं तों बाद ही काम कर लग गया सी ट्रांसपोर्ट ते ही काम करदा इत्थे खन्नी ते असीं तां ही मंग करदे आ भी इंसाफ होना चाहीदा देखो जिहड़ा परिवार नूं आर्थिक मदद भी होनी चाहीदी आ क्योंकि यही कमाउण वाले सीगे एक बेटा इन्हां दा कमाउंदा ये भी माड़ी मोटी जॉब कर रहे अजे ट्रांसपोर्ट तो थोड़ा भी पता ही है भी किन्नी तनखाह होंगे ने तो साड़ी तो यही मंग आ भी परिवार की मदद भी होंसाफ मिले जी जिन्हें साडा बंदा मारिया जिन्हें बच्चे टिप्पर मारे अर रोंग साइड तो साड़ी गड्डी चक्की आ रोंग साइड तो यह सानू यह बंदे चाहिए इंसाफ चाहिए सानू इंसाफ चाहिए इंसाफ चाहिए जो भी मर्जी करो सानू इंसाफ चाहिए जगतार सिंह साडा ड्राइवर साडा चाचा साडा भलावां साडे बाप वर्गा इन्हें बंदे ने मारे ये बंदे ने आ दूजा ड्राइवर टिप्पर ड्राइवर बिच चढ़ता की कर चढ़े आ सानू चाहिए सब की कर चढ़िया मेरा नाम सतविंदर है जी पिंड भमद्दी आ मेरा अंकल लगता साडा ड्राइवर आ रीति शेखरों का उन्होंने नाम बिल्ला जी अस बिले ना तो जानते हैं जगतार सिंह बिल्ला जगतार सिंह बिल्ला कुछ नहीं और आराम अपनी साइड से आते हैं दूजी साइड के बच्चों रोंग साइड के बच्चों जाके टिप्पर वाले ने साडा बंदा चक्या गड्डी मारी आ साडा बंदा मौके पर मारता और दूजी कंपनी का ड्राइवर टिप्पर किसी होर का वह बंदा गड्डी के चढ़ता जी गड्डी एक्सीडेंट होया ना ही भरी हुई सी लोड़ सी वो अपनी सैर सी अपनी सैर सी असी कंपनी दे एक मिनट दूजी गल जो टिप्पर लग गया टिप्पर ड्राइवर उरे आ दूजा टिप्पर ड्राइवर टिप्पर दे विच की करन चढ़िया सानू पहले यह सबूत चाहिए और सानू यह दस दो करन की गया गड्डी का कागज पत्र कढ़न गया दूजे नंबर पर जा नशा पता किया होगा जिहड़ा बंदा मौके पर ही पुलिस नूं फड़ाया देखो आ देखो आ देखो असीं मौके पर पुलिस नूं फड़ाया बंदा गड्डी दे विच चढ़िया सी मेरे कैमरा कोल करो ये बंदे ने अपना नाम दस्सिया गोल्डी ये गड्डी दे विच चढ़िया की कारण चढ़िया सी ये की कारण चढ़िया नशे दे नाल पूरा टायर आ दूजा टिप्पर इहदा सानू पहले दस्सो गड्डी विच करन की गया सी सानू इंसाफ चाहिए।
ਜਸਵੀਰ ਸਿੰਘ ਦੀ ਕਿੱਥੇ ਰਹਿੰਦੇ ਤੁਸੀਂ ਯਮਨਾਨਗਰ ਜੀ ਯਮਨਾਨਗਰ ਇੱਥੇ ਕਿੱਥੇ ਆਏ ਸੀ ਆਪਾਂ ਇੱਥੇ ਗੱਡੀ ਚਲਾ ਰਹੇ ਹਾਂ ਜੀ ਕਿਹੜੀ ਗੱਡੀ ਆਪਣੀ 16 ਟੈਰੀ ਜੀ ਕੀ ਨੰਬਰ ਕੀ ਗੱਡੀ ਦਾ 5599 ਜੀ ਕੀ ਹੋਇਆ ਸੀ ਅੱਜ ਉਧਰ ਤੇ ਪਤਾ ਹੀ ਨਹੀਂ ਲੱਗਾ ਭਾਜੀ ਇੱਕ ਜੱਕਦਮ ਹੀ ਹੋ ਉਹ ਗੱਲ ਦੱਸ ਵੀਰੇ ਮੈਂ ਕਿੱਥੇ ਖੜੇ ਸੀ ਹਾਂਜੀ ਕਿੱਧਰੋਂ ਆ ਰਹੇ ਸੀ ਗੱਡੀ ਲੱਗੇ ਅੱਜ ਤੇ ਭਵਾਨੀਗੜੋਂ ਆ ਰਹੇ ਸੀ ਤੇ ਜਾਣਾ ਕਿੱਥੇ ਸੀ ਇੱਥੇ ਹਿਮਾਚਲ ਤੇ ਜੀ ਅੱਛਾ ਹਿਮਾਚਲ ਕਿਹੜੀ ਜਗ੍ਹਾ ਹਿਮਾਚਲ ਜਾਣ ਟਾਲੀਵਾਲ ਜੀ ਇਹ ਹੋਇਆ ਕੀ ਸੀ ਅੱਜ ਹਾਂਜੀ ਕੀ ਹੋਇਆ ਸੀ ਐਕਸੀਡੈਂਟ ਕਿੱਦਾਂ ਹੋਇਆ ਉਹ ਪਤਾ ਹੀ ਨਹੀਂ ਲੱਗਾ ਭਾਜੀ ਕੀ ਹੋਇਆ ਕਿ ਨਹੀਂ ਗੱਡੀ ਨਹੀਂ ਰੁਕੀ ਇੱਕਦਮ ਅੱਛਾ ਉਹ ਗੱਡੀ ਤੁਸੀਂ ਚਲਾ ਰਹੇ ਸੀ ਹਾਂਜੀ ਤੇ ਜਿਹੜੀ ਗੱਡੀ ਦਾ ਐਕਸੀਡੈਂਟ ਉਹ ਕਿੱਦਾਂ ਸੀ ਗੱਡੀ ਦਾ ਹਾਂਜੀ ਆਮਲੇ ਸਾਹਮਣੇ ਹੋਇਆ ਐਕਸੀਡੈਂਟ ਕਿੱਦਾਂ ਹੋਇਆ ਆਮਲੇ ਸਾਹਮਣੇ ਜੀ ਅੱਛਾ ਤੇ ਜਿਹੜਾ ਗੱਡੀ ਦੇ ਕਾਗਜ਼ ਪੱਤਰ ਕੱਢੇ ਉਹ ਬੰਦਾ ਕੌਣ ਸੀ ਕਿਹੜੀ ਦਾ ਜੀ ਗੱਡੀ ਦੇ ਵਿੱਚ ਕਾਗਜ਼ ਪੱਤਰ ਕੱਢਦਾ ਹੋਵੇ ਉਹ ਸਾਡੇ ਵਾਲੀ ਜਾਂ ਸਾਡੇ ਜੇ ਉਹਨੇ ਗੱਡੀ ਚੋਂ ਕਾਗਜ਼ ਪੱਤਰ ਕੱਢਦੇ ਪਏ ਕੌਣ ਸੀ ਜਿਹੜਾ ਬੰਦਾ ਸਾਡੇ ਨਾਲ ਕੋਈ ਹੋਰ ਨਹੀਂ ਬੰਦਾ ਸੀ ਬਾਈ ਜੀ ਮੈਂ ਤੇ ਲਾ ਲਿਆ ਮਿੰਨ ਤੇ ਮੈਂ ਤੇ ਅੰਦਰ ਹਾਂ ਬਾਜੂ ਪਈ ਕਿ ਹੋਇਆ ਕਿ ਨਹੀਂ ਸਾਡੇ ਨਾਲ ਹੋਰ ਕੌਣ ਸੀ ਗੱਡੀ ਦੇ ਵਿੱਚ ਹੋਰ ਕੌਣ ਸੀ ਗੜ ਕੱਲਾ ਹੀ ਹਾਂਜੀ ਕੱਲੇ ਜੀ ਕੱਲੇ ਕੱਲੇ ਜੀ ਅੱਛਾ ਹਾਂਜੀ ਕੱਲੇ ਕੱਲੇ ਨੇ ਗੱਡੀ ਜੋ ਕੱਲੇ ਚਲਾ ਰਹੇ ਸੀ ਹਾਂਜੀ ਨਾ ਟਾਈ ਹਾਂਜੀ ਤੇ ਜਿਹੜੇ ਲੋਕੀ ਕਹਿ ਰਹੇ ਕਿ ਗਲਤੀ ਤੁਹਾਡੀ ਹੈਗੀ ਆ ਕਿ ਗੱਡੀ ਤੁਸੀਂ ਗਲਤ ਰੋਡ ਸਾਈਡ ਤੇ ਲੈ ਕੇ ਆਏ ਹੋ ਅੱਛਾ ਜੀ ਮੰਨਦੇ ਤੁਸੀਂ ਚੀਜ਼ ਹੋ ਸਕਦੀ ਹੈ ਭਾਜੀ ਚਲੋ ਹੋ ਸਕਦੀ ਹੈ ਨਹੀਂ ਹੋ ਸਕਦੀ ਨਹੀਂ ਹੋ ਸਕਦੀ ਜੇ ਹੋ ਜੇ ਇਹ ਨਾ ਗਲਤੀ ਹੈ ਵੀ ਹੈ ਤੁਹਾਡੇ ਗੱਡੀ ਚਲਾਉਣ ਬਾਰੇ ਹੁਣ ਵੀਰ ਜੀ ਇੱਕ ਬੰਦੇ ਥੋੜੀ ਹੋਏਗੀ ਗਲਤੀ ਵੀਰ ਜੀ ਤੁਹਾਡੀ ਗਲਤੀ ਕਰਕੇ ਇੱਕ ਬੰਦੇ ਡਰਿੰਕ ਕੀਤੀ ਤੁਸੀਂ ਨਹੀਂ ਵੀਰ ਜੀ ਕੋਈ ਨਸ਼ਾ ਕੀਤਾ ਨਾ ਅੱਛਾ ਮੈਡੀਕਲ ਕਰਵਾ ਦੋ ਮੈਡੀਕਲ ਕਰਾ ਠੀਕ ਹੋ ਜੂ ਕਰਵਾ ਦੋ ਲਾਇਸੈਂਸ ਹੈਗਾ ਆਪਣਾ ਲਾਇਸੈਂਸ ਹੈਗਾ ਜੀ ਲਾਇਸੈਂਸ ਕੰਪਨੀ ਦਾ ਲਾਇਸੈਂਸ ਦਿਖਾਓ ਕੰਪਨੀ ਚ ਹੈ ਸਾਰਾ ਕੰਪਨੀ ਚ ਇਹਨਾਂ ਕੋਲ ਫੋਟੋ ਕਾਪੀ ਹੈ ਨਹੀਂ ਲਾਇਸੈਂਸ ਦੀ ਕੰਪਨੀ ਫੋਨ ਨਹੀਂ ਫੋਟੋ ਕੰਪਨੀ ਕਿਹੜੀ ਆਪਣੀ ਸ਼ੇਪ ਬਿਲਡ ਜੀ ਕਿੱਥੇ ਦੀ ਹੈ ਭਵਾਨੀ ਭਵਾਨੀਗੜ ਹਾਂਜੀ ਯਾਰ ਕੋਈ ਨਹੀਂ ਹੋਇਆ ਪਕੜ ਗੱਡੀ ਤੋਂ ਲੈ ਕੇ ਚੱਲਦੇ ਲਾਇਸੈਂਸ ਨਾਲ ਨਹੀਂ ਲੈ ਕੇ ਚੱਲਦੇ ਵੀਰ ਜੀ ਦਰਦ ਕਰਦੀ ਪਈ ਤਾਂ ਗੱਡੀ ਲੈ ਕੇ ਚੱਲਦੇ ਲਾਇਸੈਂਸ ਨਾਲ ਹੀ ਲੈ ਕੇ ਚੱਲਦੇ ਨਾ ਲਾਇਸੈਂਸ ਨਹੀਂ ਦਿੰਦੇ ਜੀ ਜੇ ਕੋਈ ਪੁਲਿਸ ਵਾਲਾ ਘੇਰਦਾ ਤਾਂ ਫਿਰ ਕਿੰਨੀ ਲਾਇਸੈਂਸ ਉਹਨਾਂ ਕੋਲ ਉਹ ਹੀ ਰੱਖਦੇ ਆ ਜੀ ਕੰਪਨੀ ਵਾਲੇ ਚੈੱਕ ਕਰਦੀ ਕੋਈ ਪੁਲਿਸ ਚੈੱਕ ਕਰਦੀ ਗੱਡੀ ਕਾਗਜ਼ ਪੱਤਰ ਲਾਇਸੈਂਸ ਕੁਝ ਨਹੀਂ ਜੀ ਸਾਰੇ ਉਹਨਾਂ ਦੇ ਨਹੀਂ ਕਰਦੀ ਪੁਲਿਸ ਨਾ ਜੀ ਕੰਪਨੀ ਮਤਲਬ ਪੈਸਾ ਤਾਂ ਨਹੀਂ ਪੁਲਿਸ ਨੂੰ ਬਾਏ ਤੇ ਪਤਾ ਨਹੀਂ ਵੀਰ ਮੇਰਾ ਪੈਸਾ ਦਿੰਦੇ ਆ ਕੀ ਕਰਦੇ ਆ ਮੇਰੇ ਸਾਈਡ ਜਿਵੇਂ ਬਾਈਕ ਚਲਾਉਣਾ ਨਾ ਬਾਈਕ ਚਲਾਉਣਾ ਤਾਂ ਮੈਨੂੰ ਲਾਇਸੈਂਸ ਮੇਰੀ ਜੇਬ ਚੋਂ ਐਨੀ ਟਾਈਮ ਵੀਰੇ ਇੱਕ ਗੱਲ ਭੁੱਕੀ ਖਾਧੀ ਸੀ ਭਾਜੀ ਭੁੱਕੀ ਖਾਧੀ ਓਵਰ ਅਟੈਕ ਹੋਇਆ ਜੀ ਦੂਜੀ ਗੱਲ ਸਰ ਆਪਣੇ ਕੋਲ ਇੱਕ ਪੇਸ਼ੈਂਟ ਆਏ ਸੀਗੇ ਚਾਰ ਪੇਸ਼ੈਂਟ ਸੀਗੇ ਉਹਨਾਂ ਦੀ ਹਿਸਟਰੀ ਸੀਗੀ ਵੀ ਉਹਨਾਂ ਦਾ ਐਕਸੀਡੈਂਟ ਹੋਇਆ ਐਟ ਜੀਟੀ ਰੋਡ ਔਨ ਦਾ ਜੀਟੀ ਰੋਡ ਨੀਅਰ ਸਲੌਦੀ ਜਿਹੜਾ ਵਿਲੇ ਜਾਂਦਾ ਆਪਣਾ ਸਮਲਾਲ ਰੋਡ 'ਤੇ ਅਤੇ ਉਹਦੇ ਵਿੱਚ ਸਾਡੇ ਕੋਲ ਚਾਰ ਪੇਸ਼ੈਂਟ ਲਾਈਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਸਾਡੇ ਕੋਲ ਚਾਰ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਵਿੱਚੋਂ ਫਿਰ ਮੈਂ ਨਾਮ ਦੱਸ ਦਿੰਦਾ ਚਾਰੇ ਪੇਸ਼ੈਂਟਸ ਦਾ ਹਰਿੰਦਰ ਯਾਦਵ ਜਸਵੀਰ ਸਿੰਘ ਸਤਨਾਮ ਸਿੰਘ ਜਗਤਾਰ ਸਿੰਘ ਜਿਹਦੇ ਵਿੱਚੋਂ ਜਗਤਾਰ ਸਿੰਘ ਜਿਹੜਾ ਪੇਸ਼ੈਂਟ ਸੀਗਾ ਉਹ ਬਰੋਡ ਡੈਡੀ ਸੀਗਾ ਕਿਉਂਕਿ ਸਾਡੇ ਕੋਲ ਜਦੋਂ ਲੈ ਕੇ ਆਈ ਹੋਈ ਐਂਬੂਲੈਂਸ 'ਤੇ ਬਰੋਡ ਡੈਡ ਸੀਗੇ ਅਤੇ ਅਸੀਂ ਉਹਨਾਂ ਨੂੰ ਡਿਕਲੇਅਰ ਕਰਕੇ ਬਰੋਡ ਡੈਡ ਅਸੀਂ ਮੋਚਰੀ ਸ਼ਿਫਟ ਕਰਤਾ ਆ ਅਤੇ ਬਾਕੀ ਜਿਹੜਾ ਸਤਨਾਮ ਸਿੰਘ ਸੀਗਾ ਉਹ ਉਹਨਾਂ ਦੀ ਕਾਫੀ ਜ਼ਿਆਦਾ ਚੈਸਟ ਵਿੱਚ ਬਲੰਟ ਟਰੋਮਾ ਸੀਗਾ ਚੈਸਟ ਸੈਚੂਰੇਸ਼ਨ ਫਾਲ ਸੀਗੀ ਹਾਰਟ ਰੇਟ ਫਾਲ ਸੀਗੀ ਅਤੇ ਅਸੀਂ ਸਟੇਬਲ ਕਰਕੇ ਪੇਸ਼ੈਂਟ ਨੂੰ ਰੈਫਰ ਕਰਤਾ ਆ ਫੋਰ ਫਦਰ ਮੈਨੇਜਮੈਂਟ ਵਾਸਤੇ ਬੱਤੀ ਰੈਫਰ ਕਰਤਾ ਸੀਗਾ ਉਹ ਠੀਕ ਹੈ ਜੀ ਜਿਹੜਾ ਹਰਿੰਦਰ ਯਾਦਵ ਸੀਗਾ ਉਹ ਸਾਡੇ ਕੋਲ ਉਹਦੀ ਵੀ ਕਾਫੀ ਇੰਜਰੀ ਸੀਗੀ ਲਾਈਕ ਲੱਤ ਸੀਗੀ ਫ੍ਰੈਕਚਰ ਕਾਫੀ ਸਿਰ 'ਤੇ ਸੀਗੀ ਹੈਡ ਇੰਜਰੀ ਸੀਗੀ ਅਤੇ ਦੋਨਾਂ ਟੰਗ ਲੈਗਸ 'ਤੇ ਇੰਜਰੀ ਸੀਗੀ ਅਤੇ ਪੇਸ਼ੈਂਟ ਦੇ ਆਪਾਂ ਸੂਚਿੰਗ ਵਗੈਰਾ ਕਰੀ ਹੈ ਅਤੇ ਸਾਰਾ ਸਟੇਬਲ ਕਰਿਆ ਪੇਸ਼ੈਂਟ ਪੇਸ਼ੈਂਟ ਨੂੰ ਫਿਰ ਆਪਾਂ ਉਹਨੂੰ ਚੈਸਟ ਸੀ ਟੀ 'ਤੇ ਹੈਡ ਕਰਾਉਣ ਵਾਸਤੇ ਭੇਜਿਆ ਸੀਗਾ ਅਤੇ ਉਹ ਤੋਂ ਬਾਅਦ ਉਹ ਪੇਸ਼ੈਂਟ ਉੱਥੇ ਕਲੈਪਸ ਹੋ ਗਿਆ ਸੀਗਾ ਅਤੇ ਉਹ ਪੇਸ਼ੈਂਟ ਨੂੰ ਜਦੋਂ ਆਪਾਂ ਵਾਪਸ ਲੈ ਕੇ ਆਏ ਇੱਥੇ ਐਮਰਜੈਂਸੀ ਦੇ ਵਿੱਚ ਤੁਹਾਨੂੰ ਦੇਖਿਆ ਤਾਂ ਉਹਨੂੰ ਅਸੀਂ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਬਟ ਉਹ ਪੇਸ਼ੈਂਟ ਕਾਫੀ ਸਿੱਕ ਸੀਗਾ ਅਤੇ ਉਹ ਇੰਜਰੀ ਆਪਣੀ ਇੰਜਰੀਆਂ ਕਰਕੇ ਉਹਨੂੰ ਪੇਸ਼ੈਂਟ ਰਿਵਾਈਵ ਹੋ ਨਹੀਂ ਸਕਿਆ ਅਤੇ ਉਹ ਇੱਥੇ ਡੈਥ ਹੋ ਗਈ ਉਹਦੀ ਪੇਸ਼ੈਂਟ ਦੀ ਅਤੇ ਆਪਣੇ ਕੋਲ ਇੱਕ ਪੇਸ਼ੈਂਟ ਰਹਿ ਗਿਆ ਜਸਵੀਰ ਸਿੰਘ ਜਿਹੜੇ ਡਰਾਈਵਰ ਦੱਸੇ ਜਾ ਰਹੇ ਨੇ ਟਿੱਪਰ ਦੇ ਜਾਂ ਦੂਸਰੀ ਗੱਡੀ ਦੇ ਅਤੇ ਉਹ ਪੇਸ਼ੈਂਟ ਜਿਹੜਾ ਹੈਗਾ ਉਹ ਆਪਾਂ ਰੱਖਿਆ ਹੋਇਆ ਉਹ ਪੇਸ਼ੈਂਟ ਦਾ ਸੀ ਟੀ ਹੈਡ 'ਤੇ ਚੈਸਟ ਕਰਵਾ ਰਹੇ ਹਾਂ ਉਹ ਦੈਟ ਇਜ਼ ਵੈਰੀ ਨੋਰਮਲ ਉਹਦੇ ਵਿੱਚ ਕੋਈ ਇੰਜਰੀ ਨਹੀਂ ਆਈ ਹਾਲੇ ਤੱਕ ਬਾਕੀ ਉਹਦੀ ਪਰਮਾਨੈਂਟ ਰਿਪੋਰਟਿੰਗ ਵਾਲੇ ਰੇਡੀਓਲੋਜਿਸਟ ਕੋਲੋਂ ਹੋਣੀ ਆ ਅਤੇ ਉਹਦੇ ਬਾਅਦ ਆਪਾਂ ਉਹਨੂੰ ਦੇਖ ਲਾਂਗੇ ਵੀ ਕੀ ਹੈ ਵੈਸੇ ਉਹਦੇ ਲੱਤ ਦੇ ਵਿੱਚ ਥੋੜ੍ਹੀ ਜਿਹੀ ਪੇਨ ਦੱਸ ਰਹੇ ਹਾਂ ਜਿਹਦੇ ਕਰਕੇ ਆਪਾਂ ਉਹਨੂੰ ਐਡਮਿਟ ਕਰ ਲਿਆ ਅਤੇ ਫਰਦਰ ਉਹਦੀ ਮੈਨੇਜਮੈਂਟ ਵਾਸਤੇ ਉਹਨੂੰ ਸ਼ਿਫਟ ਕਰਤਾ ਟਰਾਮਾ ਵਾਰਡ ਤੇ ਕੋਈ ਨਸ਼ੇ ਵਗੈਰਾ ਦਾ ਵੀ ਕੰਮ ਸਾਹਮਣੇ ਸਰ ਦੇਖੋ ਇੱਦਾਂ ਤਾਂ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਜੇ ਕੋਈ ਅਲਕੋਹਲ ਵਗੈਰਾ ਵੀ ਕਿਉਂਕਿ ਸਪਰੈਸ ਸਮੈਲ ਆ ਜਾਂਦੀ ਹੁੰਦੀ ਆ ਨਾ ਐਵੇਂ ਦਾ ਸਾਨੂੰ ਕੋਈ ਹਾਲੇ ਲੱਗਿਆ ਨਹੀਂ ਹੈ
ਤੇ ਕਿਉਂਕਿ ਅਸੀਂ ਪੇਸ਼ੈਂਟ ਨੂੰ ਅਸੀਂ ਪੇਸ਼ੈਂਟ ਦੀ ਜਾਨ ਬਚਾਉਣ ਦੇ ਵਿੱਚ ਜ਼ਿਆਦਾ ਅਸੀਂ ਰੱਖਿਆ ਹੈ ਨਾ ਵੀ ਚਲੋ ਚਾਹੇ ਪੇਸ਼ੈਂਟ ਦਾ ਨਸ਼ੀ ਕਰਿਆ ਹੋਵੇ ਬਟ ਸਾਡਾ ਪੇਸ਼ੈਂਟ ਦੀ ਜਾਨ ਬਚਾਉਣਾ ਇਸ ਮੇਨ ਮੋਟਿਵ ਹੁੰਦਾ ਉਹਨੂੰ ਉਹਦੇ ਉਹਨੂੰ ਠੀਕ ਕਰਨਾ ਉਹਨੂੰ ਸਟੇਬਲ ਕਰਨਾ ਇਸ ਕਰਕੇ ਇਸ ਬਾਰੇ ਹਾਲੇ ਕੋਈ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਤੇ ਬਾਕੀ ਜੇ ਕੁਛ ਹੋਊਗਾ ਤੁਹਾਨੂੰ ਫਰਦਰ ਪਤਾ ਲੱਗ ਜਾਊਗਾ ਸਰ ਕੀ ਤੁਸੀਂ ਪਰੇਸ਼ਾਨ ਹੋ ਅੱਜ ਹੀ ਸੰਪਰਕ ਕਰੋ ਗੁਰੂ ਮਸਤਾਨ ਜੀ ਪਤਾ ਪੰਜਾਬ 9876 57 686 ਮੋਣੀ ਵਸ਼ੀਕਰਨ ਕਰਵਾਓ ਮਨ ਚਾਹ ਪਿਆਰ ਪਾਓ ਪਰੇਸ਼ਾਨੀ ਜਿਵੇਂ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਪਿਆਰ ਚ ਧੋਖਾ ਹੋਇਆ ਪਿਆਰ ਵਾਪਸ ਪਾਉਣਾ ਕਰਜ਼ਾ ਮੁਕਤੀ ਤਲਾਕ ਕੇਸ ਵਿਦੇਸ਼ ਯਾਤਰਾ ਜਾਂ ਪਿਆਰ ਚ ਰੁਕਾਵਟ ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ ਪਿਆਰ ਵਿੱਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ ਗੁਰੂ ਮਸਤਾਨ ਜੀ 9876 57 686